ਲੈ ਵੀ ਦੋਸਤੋ, ਜਿਹੜੇ ਮੋਟਰਸਾਈਕਲਾਂ ਦੀ ਹੀਰੋ ਹਾਂਡੇ ਦੀ ਆਵਾਜ਼ ਆਉਂਦੀ ਆ ਘੂੰ ਘੂੰ ਦੀ, ਉਹ ਕਾਦੀ ਆਵਾਜ਼ ਆ? ਤੇ ਆਹ ਚੱਕੋ ਜੀ, ਤੁਹਾਨੂੰ ਦੱਸੀਏ, ਉਹ ਆਹ ਗਰਾਰੀ ਦੀ ਆਵਾਜ਼ ਹੁੰਦੀ ਹੈ। ਇਹ ਇਹਦੇ ਵਿੱਚ ਪਈ ਹੁੰਦੀ ਹੈ, ਚੈੱਕ ਕਰ ਸਕਦੇ ਹੋ। ਆਹ ਗੇਅਰ ਦੇ ਵਿੱਚ 17T ਗਰਾਰੀ ਕਹਿੰਦੇ ਨੇ, ਠੀਕ ਹੈ। ਤੇ ਇਹ ਗਰਾਰੀ ਪਾਉਣ ਵੇਲੇ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ, ਠੀਕ ਹੈ, ਵੀ ਗਰਾਰੀ ਤਾਂ ਆਪਾਂ ਨਵੀਂ ਪਾਤੀ, ਵੀ ਸਾਊਂਡ ਫੇਰ ਵੀ ਨਹੀਂ ਹਟਿਆ। ਕਈ ਸਾਫਟਾਂ ਦੇ ਵਿੱਚ ਨਾ ਉਰੇ ਥੋੜੀ ਟਾਈਟ ਹੁੰਦੀ ਨੇ, ਜਦੋਂ ਐਦਾਂ ਪਾਉਂਦੇ ਨਾ ਆਹ ਉਰੇ ਟਾਈਟ ਹੋ ਜਾਂਦੀ ਹੈ। ਉਹਦਾ ਰੀਜ਼ਨ ਕੀ ਹੁੰਦਾ ਹੈ? ਮਤਲਬ ਕਿ ਪ੍ਰੋਪਰ ਸਹੀ ਨਹੀਂ ਹੈਗੀ ਸਾਫਟਾ। ਜੇ ਉਹਦੇ ਟਾਇਟ ਆ ਤਾਂ ਜਿਹੜਾ ਆਪਣਾ ਕਲੱਚ ਕੌਲਾ ਉਹਦਾ ਵੀ ਫਿਰ ਉੱਚਾ ਨੀਵਾਂ ਸਾਊਂਡ ਹੁੰਦਾ ਰਹਿੰਦਾ, ਕਿਉਂਕਿ ਉਹਦੀ ਜਿਹੜੀ ਆਵਾਜ਼ ਹੈ ਉਹ ਅਲੱਗ ਤੋਂ ਹੋ ਜਾਣੀ ਹੈ। ਘੂੰ ਘੂੰ ਦੀ ਆਵਾਜ਼ ਆਉਂਦੀ, ਪ੍ਰਾਇਮਰੀ ਗੇਅਰ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਤੇ ਆਹ ਗਰਾਰੀ ਪਾਉਣ ਲੱਗੇ ਤੁਸੀਂ ਐਂ ਸਾਫਟ 'ਚ ਐਂ ਜਾਣੀ ਚਾਹੀਦੀ ਹੈ। ਆਹ ਦੇਖੋ ਇੱਦਾਂ, ਫੇਰ ਤੁਹਾਡੇ ਮੋਟਰਸਾਈਕਲ ਦੇ ਜਿਹੜੇ ਸਾਊਂਡ ਹੈ ਪ੍ਰੋਪਰ ਤਰੀਕੇ ਨਾਲ ਸਹੀ ਚੱਲੂਗਾ ਤੇ ਆਵਾਜ਼ ਓਕੇ ਦੀ ਰਿਪੋਰਟ ਹੋਊ। ਜੇ ਗਰਾਰੀ ਐਂ ਟਾਇਟ ਫਸ ਕੇ ਜਾਵੇ ਤਾਂ ਤੁਸੀਂ ਆਹ ਸਾਫਟ